दोबारा जाम लगन का मेन कारण तो यही है जी कि जेडे पहले अरेंज हुए थे जिस तरह की लाइनिंग हुई सर्कल बने हरेक नूं आपदी हद पता लग रही थी बाउंड्री पता लग रही थी हुण उन्हां नूं कोई लागू कराने वाला नहीं रहा यह कह सकते हैं जेडे इस तो पहले DSP आए थे मैनू नहीं शायद उन्हां दा नाम नहीं प्रॉपर पता की सी जां की नहीं उन्होंने बहुत अच्छे तरीके पूरी गर्मी जो बेचारे निकलते थे गर्मी के अत जी गर्मी के दिन होंगे सी भजे करते थे 2 या 3 बजे निकलते थे सारे शहर से गेड़ा दे के फिर रायपुर रोड तो होकर फिर रेलवे रोड से जाते मतलब आप ग्राउंड लैवल से काम कर रहे थे ग्राउंड लैवल से काम करके सारा कुछ उन्होंने लोग भी फॉलो कर रहे थे करा वाले भी फॉलो कर रहे थे करन वाले भी फॉलो कर रहे थे वो जिमें कहते हैं ना पंजाबी भी सब डंडे दे यार इतने तो बस उही है जी जे डंडा सिर पर आता सब ठीक है तुहाडी जिहड़ी दुकान है जी कमल चौंक दे विच आ और तुसी देखिया होना कि कमल चौंक ते तकरीबन हर टाइम पुलिस मौजूद रहिंदी आ जी जी ते पुलिस कुछ भी नहीं कर रही जी इस समझो नहीं देखो मैं पहले बेनती की थी कुछ नहीं कह सकते कुछ तो करन दा भाव है भी जे पहले 90% काम हुंदा सी तां हुणे कह लो भी 10% हुंदा यानी ये नहीं हुंदा कि हुंदा नहीं मतलब ठीक है कि वो आपके हिसाब न चलते करते मतलब आप किसी माड़ा चंगा नहीं कह सकते इसका जो एक्चुअल पिक्चर आई थोड़ा दस सकते हैं कि पहले वर्गा जो पहले आया मैं नहीं देखा भी लाइफ वो जहाँ बंदा जो यार आजादी वाले दिन लोगों को कहे लाओ यार बर्फी खा लो पुलिस वाला और जोड़ा कहे कि मतलब यार भी जोड़े दुकानदार है वो इस तरीके काम कर रहे हैं कि जिमें पुलिस का ही अंग हो इस तो वधिया सोच इस तो वधिया समझ एक ना मतलब विचारधारा बयान करती है वो जी की वो बहुत घट देखने मिलती है वो आम जे अपने जो हिंदुस्तान के ढंग हाँ जी भैन जी की नाम है जी अपना मेरा नाम सिमर जी सिमर लंबा लंबा जी पहला इतने जगराओं के ट्रैफिक बहुत जाम हों जब तक असं देखते हैं उस तो बाद ट्रैफिक जाम हूँ हट गया सीगा लोग बड़े सौखे हो गए सी बाजार वाले की हुण दोबारा फिर उही हाल हो गया की कारण है जा सर अपने ना इतने शहर के एक DSP साहब आए थे उन्होंने ट्रैफिक नूं बहुत ही वधिया ढंग नाल प्यार नाल बड़े वधिया तरीके नाल कंट्रोल किया सीगा ते ओह चले गए ते मुड़ फिर उही मतलब अपने शहर दे विच ट्रैफिक जाम उही लोकां दी लड़ाइयां सब कुछ दोबारा होण लग गया मेरे हिसाब नाल तां जे उन्हां वर्गा जां उही दोबारा वापस आ जाण तां ही शहर च सुधार हो सकदा नहीं तां अदरवाइज़ तां इही हल होऊगा जी ਉਹ ਕਿਸ ਤਰ੍ਹਾਂ ਉਹਨਾਂ ਨੇ ਟ੍ਰੈਫਿਕ ਕੰਟਰੋਲ ਕਰਾਤਾ ਸੀ ਬਹੁਤ ਹੀ ਵਧੀਆ ਪਿਆਰ ਨਾਲ ਹੱਥ ਜੋੜ ਜੋੜ ਕੇ ਉਹਨਾਂ ਨੇ ਲੋਕਾਂ ਨੂੰ ਮਤਲਬ ਵਧੀਆ ਤਰੀਕੇ ਨਾਲ ਰਿਕੁਐਸਟਾਂ ਕਰ ਕਰਕੇ ਕੀਤਾ ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ ਕੀਤੀ ਕਿਸੇ ਨੂੰ ਮਤਲਬ ਡਰਾਇਆ ਨਹੀਂ ਕੁਛ ਨਹੀਂ ਬੜੇ ਪਿਆਰ ਨਾਲ ਉਹਨਾਂ ਨੇ ਸਭ ਨੂੰ ਹੈਂਡਲ ਕੀਤਾ ਜੀ ਬਹੁਤ ਹੀ ਵਧੀਆ ਪਰਸਨ ਸੀ ਠੀਕ ਹੈ ਕੀ ਨਾਮ ਜੀ ਆਪਣਾ ਕੁਲਦੀਪ ਸਿੰਘ ਜੀ ਜਿਹੜਾ ਜਗਰਾਓਂ ਦੇ ਵਿੱਚ ਹੁਣ ਜਾਮ ਲੱਗਣ ਲੱਗ ਗਿਆ ਪਹਿਲਾਂ ਇਹ ਜਾਮ ਜਿਹੜਾ ਸੀਗਾ ਹਟ ਗਿਆ ਸੀ ਕੀ ਕਾਰਨ ਹੈ ਇਹਦੇ ਪਿੱਛੇ ਜੀ ਕੁਛ ਤਾਂ ਪਬਲਿਕ ਦੀ ਬੇਤਹਿਮੀ ਹੋਣ ਲੱਗ ਗਈ
ਪਹਿਲਾਂ ਥੋੜ੍ਹਾ ਜਿਹਾ ਪੋਸਟਵਲੀ ਵੀ ਥੋੜ੍ਹਾ ਸੀਗਾ, ਫੋਨ ਨੂੰ ਸਹੀ ਤਰੀਕੇ ਨਾਲ ਵਰਤਾਉਂਦੇ ਸੀਗੇ, ਹੁਣ ਨਹੀਂ ਕੋਈ ਧਿਆਨ ਦਿੰਦਾ, ਇਸ ਕਰਕੇ ਥੋੜ੍ਹਾ ਫਰਕ ਪੈ ਗਿਆ। ਪਹਿਲਾਂ ਕਿਹੜੇ ਪੁਲਿਸ ਵਾਲੇ ਸੀ ਜਿਹੜੇ ਇਸ ਵੱਲ ਧਿਆਨ ਦਿੰਦੇ ਸੀ, ਜਿਹੜਾ ਜਾਮ ਲੱਗਣੋਂ ਹਟ ਗਿਆ ਸੀਗਾ, ਲੋਕ ਗੱਡੀਆਂ ਪਹਿਲਾਂ ਸਹੀ ਤਰੀਕੇ ਨਾਲ ਖੜਾਉਣ ਲੱਗ ਗਏ ਸੀ। ਡੀ ਐਸ ਪੀ ਸਾਹਿਬ ਸੀ, ਠੀਕ ਹੈ, ਵਾਈਸ ਫੇਸ ਤਾਂ ਮੈਂ ਜਾਣਦਾ ਬਾਈ, ਨਹੀਂ ਨਹੀਂ ਉਹ ਵੀ। ਅਤੇ ਕਿੱਦਾਂ ਦਾ ਵਰਤੀਵਾ ਸੀ ਉਹਨਾਂ ਦਾ ਜੀ, ਕਿਸ ਤਰ੍ਹਾਂ ਉਹਨਾਂ ਨੇ ਜਾਮ ਹਟਾਤਾ ਸੀ? ਵਰਤੀਵਾ ਤਾਂ ਠੀਕ, ਵਰਤਾਵਾ ਤਾਂ ਠੀਕ ਸੀਗਾ ਉਹਨਾਂ ਦਾ, ਐਸੀ ਗੱਲ ਨਹੀਂ। ਠੀਕ, ਅਤੇ ਲੋਕਾਂ ਨੂੰ ਥੋੜ੍ਹਾ ਕੰਟਰੋਲ 'ਚ ਰੱਖਣ ਲੱਗ ਗਏ ਸੀਗੇ, ਵੀ ਕੰਟਰੋਲ 'ਚ ਰਹਿ ਕੇ ਰੱਖੋ, ਹੁਣ ਕੋਈ ਨਹੀਂ ਉਹਨਾਂ ਕੰਟਰੋਲ ਕਰ। ਠੀਕ ਹੈ, ਧੰਨਵਾਦ। ਕੀ ਨਾਮ ਹੈ ਜੀ ਆਪਣਾ? ਜਨਵਿੰਦਰ ਸਿੰਘ। ਸਿੱਧੂ ਸਾਹਿਬ, ਜੋ ਕਿ ਪਹਿਲਾਂ ਜਗਰਾਓਂ ਸ਼ਹਿਰ ਦੇ ਵਿੱਚ ਜਾਮ ਲੱਗਣੋਂ ਹਟ ਗਏ ਸੀ, ਹੁਣ ਫਿਰ ਉਹੀ ਹਾਲ ਆ, ਕੀ ਕਾਰਨ ਹੈ ਇਹਦਾ ਜੀ? ਕਿਉਂਕਿ ਜਿਹੜਾ ਪਹਿਲਾਂ ਡੀ ਐਸ ਪੀ ਸੀਗਾ ਉਹ ਬਹੁਤ ਮਿਹਨਤੀ ਸੀ, ਉਹਨੇ ਦਿਨ ਰਾਤ ਇੱਕ ਕਰਕੇ ਟਰੈਫਿਕ ਨੂੰ ਕੰਟਰੋਲ ਕੀਤਾ, ਅਤੇ ਹੁਣ ਉਹਨਾਂ ਦੀ ਬਦਲੀ ਹੋ ਗਈ, ਉਸ ਤੋਂ ਬਾਅਦ ਹੁਣ ਕੀ ਹਾਲ ਆ? ਹੁਣ ਉਹੀ ਪਹਿਲਾਂ ਪਹਿਲੇ ਵਾਲਾ ਹਾਲ ਫਿਰ। ਕੀ ਹੁਣ ਕੋਈ ਮੁਲਾਜ਼ਮ ਇੱਥੇ ਕਦੀ ਕੋਈ ਗੇੜਾ ਨਹੀਂ ਮਾਰਦਾ ਜੀ? ਆਉਂਦੇ ਆ, ਗੇੜਾ ਦੇ ਕੇ ਮੁੜ ਜਾਂਦੇ ਆ। ਜਾਣੀ ਕਿ ਤੁਹਾਡੇ ਕਹਿਣ ਦਾ ਮਤਲਬ ਵੀ ਜੋ ਕੰਮ ਸੁਖਪਾਲ ਸਿੰਘ ਰੰਧਾਵਾ ਡੀ ਐਸ ਪੀ ਕਰ ਗਏ ਉਹ ਦੁਬਾਰਾ ਹੋਊਗਾ ਹੁਣ ਕਿ ਨਹੀਂ ਹੋਊਗਾ? 95% ਠੀਕ ਕਰ ਗਏ ਸੀ ਉਹਨਾਂ ਨੂੰ, ਤੁਰ ਕੇ ਪੈਦਲ ਯਾਤਰਾ ਕਰਕੇ ਹਰ ਇੱਕ ਬੰਦੇ ਮੂਹਰੇ ਹੱਥ ਬੰਨ ਕੇ ਉਹਨਾਂ ਨੇ ਟਰੈਫਿਕ ਨੂੰ ਕੰਟਰੋਲ ਕੀਤਾ। ਹੁਣ ਲੱਗਦਾ ਕਿ ਇਹੋ ਜਿਹੇ ਅਫਸਰ ਦੀ ਦੁਬਾਰਾ ਸ਼ਹਿਰ 'ਚ ਲੋੜ ਹੋਊਗੀ? ਸਾਡੇ ਜਿਹੜਾ ਨਿਜ਼ਾਮ ਆ ਉਹਨੇ ਇਹੋ ਜਿਹੇ ਅਫਸਰ ਹੋਣ ਨਹੀਂ ਦੇਣਾ, ਨਾ ਰਹਿਣ ਦੇਣਾ। ਠੀਕ ਹੈ, ਧੰਨਵਾਦ। ਕਿ ਜਿਹੜੇ ਇਹ ਜਾਮ ਲੱਗਣ ਲੱਗ ਗਿਆ ਜੀ, ਇਹਦੇ 'ਚ ਆਪਾਂ ਵੀ ਭਾਗੀਦਾਰ ਆ, ਦੁਕਾਨਦਾਰ ਵੀ ਭਾਗੀਦਾਰ? ਬਿਲਕੁਲ ਭਾਗੀਦਾਰ ਆ ਜੀ, ਦੁਕਾਨਦਾਰ ਵੀ ਭਾਗੀਦਾਰ ਆ। ਜਿਹੜੀਆਂ ਹੁਣ ਸਮਾਨ ਆਪਾਂ ਦੇਖਦੇ ਹਾਂ, ਕੋਈ ਮਾੜਾ ਮੋਟਾ ਫੁੱਟ 2 ਫੁੱਟ ਜਿਹੜਾ ਵੀ ਬੰਦਾ ਬਾਹਰ ਰੱਖਦਾ, ਉਹਨੂੰ ਮਜਬੂਰੀ 'ਚ ਦੇਖੋ ਦੇਖੀ ਰੱਖਣਾ ਪੈਂਦਾ, ਕਿਉਂਕਿ ਅੱਗੇ ਵਾਲਾ ਜਿਹੜਾ ਦੁਕਾਨਦਾਰ ਉਹ 20 ਫੁੱਟ ਅੱਗੇ ਵਧਿਆ ਪਿਆ ਹੁੰਦਾ, ਉਹ ਜਿਹੜਾ ਪਿੱਛੇ ਵਾਲਾ ਹੁੰਦਾ ਉਹ ਵਿਚਾਰਾ ਭਾਵੇਂ ਅੰਦਰ 2 ਫੁੱਟ 'ਤੇ ਬੈਠਾ ਹੁੰਦਾ। ਅੱਛਾ, ਹੁੰਦਾ ਵੀ ਕੀ ਆ, ਉਹ ਜਿਹੜਾ 20 ਫੁੱਟ ਵਾਲਾ ਉਹ ਤਾਂ ਭੱਜ ਜਾਂਦਾ, ਉਹ ਆਪਦੀ ਮੋਬਾਈਲ ਚੀਜ਼ 'ਤੇ ਹੁੰਦਾ ਭੱਜ ਜਾਂਦਾ, ਉਹ ਜਿਹੜਾ 2 ਫੁੱਟ ਵਾਲਾ ਹੁੰਦਾ ਸਮਾਨ ਚੱਕ ਕੇ ਲੈ ਜਾਂਦੇ, ਇਹ ਵੀ ਹੁੰਦਾ, ਇਸ ਤਰ੍ਹਾਂ ਵੀ ਹੁੰਦਾ। ਲੇਕਿਨ ਮੈਂ 2 ਫੁੱਟ ਨੂੰ ਵੀ ਜਾਇਜ਼ ਨਹੀਂ ਮੰਨਦਾ, ਮੈਂ ਕਹਿੰਦਾ ਕਿ ਇਹ ਚੀਜ਼ ਹੋਣੀ ਨਹੀਂ ਚਾਹੀਦੀ। ਪਹਿਲੇ ਲਾਗੂ ਕਰਾਉਣ ਵਾਲੇ ਪਹਿਲੇ ਵੀ ਤਾਂ ਦੁਕਾਨਾਂ ਚੱਲ ਰਹੀਆਂ ਸੀ, ਪਹਿਲੇ ਵੀ ਕੰਮ ਚੱਲ ਰਿਹਾ ਸੀ, ਸਭ ਕੁਝ ਚੱਲੂਗਾ, ਠੀਕ ਚੱਲੂਗਾ ਅਗਰ ਇਹਨਾਂ ਨੂੰ ਕੋਈ ਸਿਸਟਮੈਟੀਕਲ ਚਲਾਨ ਨਾ ਹੋਵੇ। ਠੀਕ ਹੈ, ਦਸਵਾਂ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਇਸ ਟਾਈਮ ਟ੍ਰੈਫਿਕ ਦੇ ਲਈ ਪੁਲਿਸ ਮੁਲਾਜ਼ਮ ਖੜ੍ਹੇ ਆ, ਪਰ ਉਹ ਸਾਡੇ ਕੈਮਰੇ ਪੂਰੇ ਬੋਲਣ ਨੂੰ ਬਿਲਕੁਲ ਤਿਆਰ ਨਹੀਂ ਹੈ। ਉਹਨਾਂ ਦਾ ਕਹਿਣਾ ਕਿ ਉਹ ਕਿਸੇ ਦਾ ਹੋਰ ਦਾ ਕਹਿੰਦੇ ਵਿਚਾਰ ਸਾਹਿਬ ਨਾਲ ਗੱਲ ਕਰੋ ਜਾਂ ਉਹ ਕਹਿੰਦੇ ਉਹਨਾਂ ਨਾਲ ਗੱਲ ਕਰੋ, ਪਰ ਇਹ ਟ੍ਰੈਫਿਕ ਸਮੱਸਿਆ ਬਾਰੇ ਕੋਈ ਵੀ ਪੁਲਿਸ ਮੁਲਾਜ਼ਮ ਬੋਲਣ ਨੂੰ ਤਿਆਰ ਨਹੀਂ ਹੈ।